ਹੈਲੋ ਫਰੈਂਡ, ਰਾਮ ਰਾਮ ਜੀ, ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ ਸਾਰੇ ਫਰੈਂਡ ਨੂੰ। ਫਰੈਂਡ ਹਾਂਜੀ ਫਰੈਂਡ, ਕੀ ਹਾਲ ਚਾਲ ਨੇ ਫਰੈਂਡ ਤੁਹਾਡੇ? ਹਾਂਜੀ ਮੈਂ ਲੈ ਕੇ ਆਈ ਹਾਂ ਫਰੈਂਡ ਇੱਕ ਤੁਹਾਡੇ ਵਾਸਤੇ ਨਿਊ ਵੀਡੀਓ ਅੱਜ ਫਰੈਂਡ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਮੌਸਮ ਖਰਾਬ ਹੈ, ਗਲਾ ਖਰਾਬ ਹੋ ਜਾਂਦਾ ਮਿੰਟ ਦੇ ਵਿੱਚ, ਕੁਛ ਆਪਾਂ ਠੰਡਾ ਪਾਣੀ ਪੀਂਦੇ ਤਾਂ ਵੀ ਗਲਾ ਖਰਾਬ ਹੋ ਜਾਂਦਾ ਫਰੈਂਡ। ਤੇ ਮੈਂ ਲੈ ਕੇ ਆਈ ਹਾਂ ਹੋਮਮੇਡ ਤੁਹਾਡੇ ਵਾਸਤੇ ਇੱਕ ਛੋਟੀ ਜੀ, ਜਿਸ ਤਰ੍ਹਾਂ ਕਿ ਦਵਾਈ ਹੋ, ਦੇਸੀ ਦਵਾਈ ਹੋ ਸਮਝ ਲਓ। ਇਹ ਲੈ ਆਪਾਂ ਸ਼ਹਿਦ ਲੈ ਲਿਆ ਫਰੈਂਡ, ਇਹ ਦੇਖੋ ਸ਼ਹਿਦ ਹੈ ਜੀ ਫਰੈਂਡ। ਇਹ ਅਦਰਕ ਦਾ ਤੇ ਸ਼ਹਿਦ ਦਾ ਰਸ ਹੈ, ਇਹਨੂੰ ਗਰਮ ਕਰਕੇ ਅਸੀਂ ਮਿਕਸ ਕਰਕੇ ਸ਼ਰਬਤ ਜਿਹਾ ਬਣਾ ਲਿਆ ਤੇ ਨਾ ਫਰੈਂਡ ਦਿਨੇ ਬੱਚਿਆਂ ਦੇ ਖਾਂਸੀ ਵਾਸਤੇ ਲਿਆ ਫਰੈਂਡ। ਜਿਸ ਤਰ੍ਹਾਂ ਕਿ ਬੱਚਿਆਂ ਨੂੰ ਖਾਂਸੀ ਜ਼ੁਕਾਮ ਹੁੰਦੀ ਹੈ ਤੇ ਹੁਣ ਅਸੀਂ ਇੰਨਾ ਕੁ ਅਦਰਕ ਲੈ ਲਵਾਂਗੇ ਫਰੈਂਡ। ਇਹਨੂੰ ਕੱਦੂਕਸ ਕਰਾਂਗੇ ਫਰੈਂਡ। ਅਸੀਂ ਪਹਿਲੇ ਧੋ ਲਿਆ, ਤੁਸੀਂ ਵੀ ਅਦਰਕ ਧੋ ਕੇ ਬਣਾਉਣਾ ਫਰੈਂਡ, ਕਿਉਂਕਿ ਮਿੱਟੀ ਵਗੈਰਾ ਹੁੰਦੀ ਹੈ ਵਿੱਚ। ਤੇ ਅਦਰਕ ਨੂੰ ਧੋ ਲੈਣਾ, ਧੋ ਕੇ ਤੇ ਥੋੜਾ ਜਿਹਾ ਛਿੱਲ ਲਓ ਫਰੈਂਡ, ਛਿੱਲ ਕੇ ਬਣਾਉਣਾ। ਜਿਸ ਤਰ੍ਹਾਂ ਕੀ ਹੈ ਹੁਣ ਤਾਂ ਪਤਲਾ ਪਤਲਾ ਛਿਲਕਾ ਹੈਗਾ, ਛਿਲਕਾ ਜ਼ਰੂਰ ਉਤਾਰ ਕੇ ਤੁਸੀਂ ਬਣਾਉਣਾ ਫਰੈਂਡ। ਇਹ ਦੇਖੋ ਅਸੀਂ ਛਿਲਕਾ ਉਤਾਰਦੇ ਪਏ ਹਾਂ, ਤੁਸੀਂ ਵੀ ਛਿਲਕਾ ਉਤਾਰ ਕੇ ਬਣਾਉਣਾ। ਤੇ ਇਹ ਬਹੁਤ ਵਧੀਆ ਫਰੈਂਡ ਬਣਦਾ ਹੈ, ਤੇ ਗਲਾ ਜਦੇ ਹੀ ਠੀਕ ਹੋ ਜਾਂਦਾ। ਗਲਾ ਖਰਾਬ ਹੁੰਦਾ ਤੇ ਬੱਚਿਆਂ ਨੂੰ ਬੁਖਾਰ ਵੀ ਹੋ ਜਾਂਦਾ ਇਸੇ ਕਰਕੇ। ਤੇ ਮੈਂ ਕਿਹਾ ਚਲੋ ਤੁਹਾਡੇ ਘਰ ਤੁਹਾਨੂੰ ਵੀ ਦੱਸੀਏ ਅਸੀਂ ਕਿਸ ਤਰ੍ਹਾਂ ਬਣਾਉਂਦੇ ਹਾਂ, ਤੇ ਕਿਸ ਤਰ੍ਹਾਂ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਬੱਚਿਆਂ ਨੂੰ ਦੇਣਾ। ਬਹੁਤ ਜਲਦੀ ਜ਼ੁਕਾਮ ਵੀ ਠੀਕ ਹੋ ਜਾਏਗਾ, ਥੋੜੀ ਬਹੁਤੀ ਖਾਂਸੀ ਹੁੰਦੀ ਉਹ ਵੀ ਠੀਕ ਹੋ ਜਾਂਦੀ ਹੈ। ਇਹ ਦੇਖੋ ਅਸੀਂ ਅਦਰਕ ਛਿੱਲ ਲਿਆ, ਹੁਣ ਅਸੀਂ ਅਦਰਕ ਨੂੰ ਕੱਦੂਕਸ ਕਰ ਲਾਂਗੇ ਫਰੈਂਡ। ਗ੍ਰੇਟਰ ਨਾਲ ਕੱਦੂਕਸ ਕਰ ਲਾਂਗੇ, ਤੁਸੀਂ ਵੀ ਇਸ ਤਰ੍ਹਾਂ ਹੀ ਕਰਨਾ ਫਰੈਂਡ, ਇਸ ਤਰ੍ਹਾਂ ਹੀ ਬਣਾਉਣਾ ਹੈਗਾ ਕੱਦੂਕਸ ਕਰਕੇ। ਇਹ ਦੇਖੋ ਕੱਦੂਕਸ ਹੋ ਰਿਹਾ, ਕਿੰਨਾ ਵਧੀਆ ਹੋ ਰਿਹਾ। ਕੱਦੂਕਸ ਨਾਲ ਤਾਂ 2 ਮਿੰਟ ਲੱਗਦੇ ਆ ਫਰੈਂਡ, ਹੋ ਜਾਂਦਾ ਕੱਦੂਕਸ ਜਦ ਹੀ। ਮੈਂ ਕਿਹਾ ਚਲੋ ਆਪਣੇ ਫਰੈਂਡ ਵਗੈਰਾ ਨੂੰ ਵੀ ਦੱਸੀਏ ਕਿਸ ਤਰ੍ਹਾਂ ਬਣਾਉਣਾ। ਤੇ ਘਰ ਦੀ ਇਹਦਾ ਅਦਰਕ ਵਗੈਰਾ ਤੇ ਹਰ ਘਰ ਵਿੱਚ ਹੁੰਦਾ, ਸ਼ਹਿਦ ਵੀ ਹੁੰਦੀ ਹੈ ਫਰੈਂਡ। ਜੇ ਤੁਹਾਡੇ ਘਰ ਸ਼ਹਿਦ ਨਹੀਂ ਹੈਗੀ ਤੇ ਤੁਸੀਂ ਗੁੜ ਪਾ ਸਕਦੇ ਹੋ ਫਰੈਂਡ ਵਿੱਚ, ਗੁੜ ਨਾਲ ਵੀ ਬਹੁਤ ਵਧੀਆ ਗਲਾ ਠੀਕ ਹੋ ਜਾਏਗਾ ਤੁਹਾਡਾ। ਜੇ ਸ਼ਹਿਦ ਹੈਗੀ ਤਾਂ ਸਭ ਤੋਂ ਵਧੀਆ ਫਰੈਂਡ, ਜੇ ਸ਼ਹਿਦ ਨਹੀਂ ਹੈਗੀ ਤਾਂ ਤੁਸੀਂ ਗੁੜ ਪਾ ਸਕਦੇ ਹੋ। ਇਹ ਦੇਖੋ ਮੈਂ ਫਰੈਂਡ ਕਰ ਲਿਆ ਅਦਰਕ, ਕੱਦੂਕਸ ਕਰ ਲਿਆ। ਤੁਸੀਂ ਵੀ ਲੈ ਲੈਣਾ ਇੰਨਾ ਕਿ ਜਿੰਨਾ ਕੁ ਮੈਂ ਲਿਆ ਅਦਰਕ ਦਾ ਹਿੱਸਾ, ਤੁਸੀਂ ਵੀ ਇੰਨਾ ਲੈ ਲੈਣਾ ਅਦਰਕ ਦਾ ਟੁਕੜਾ ਤੇ ਬਣਾਉਣਾ ਫਰੈਂਡ। ਜ਼ਰੂਰ ਬਣਾ ਕੇ ਦੇਖਿਓ ਕਿਸ ਤਰ੍ਹਾਂ ਤੁਹਾਡੇ ਗਲੇ ਨੂੰ ਆਰਾਮ ਆ ਜਾਏਗਾ। ਵੱਡਿਆਂ ਨੂੰ ਵੀ ਦੇ ਦਿਓ, ਚਾਹੇ ਵੱਡਿਆਂ ਦਾ ਵੀ ਗਲੇ ਆਰਾਮ ਆ ਜਾਂਦਾ ਫਰੈਂਡ। ਇਹ ਦੇਖੋ ਫਰੈਂਡ ਅਸੀਂ ਕੱਦੂਕਸ ਕਰ ਲਿਆ ਤੇ ਹੁਣ ਅਸੀਂ ਇਹਦਾ ਰਸ ਕੱਢ ਲਾਂਗੇ। ਹੁਣ ਅਸੀਂ ਇਹਦੇ ਰਸ ਕੱਢ ਲਾਂਗੇ ਫਰੈਂਡ। ਰਸ ਕਿਸ ਤਰ੍ਹਾਂ ਕੱਢਣਾ, ਆਪਣੇ ਹੱਥ ਨਾਲ ਹੀ ਕੱਢ ਲੈਣਾ ਫਰੈਂਡ। ਇਹ ਦੇਖੋ ਸਾਰਾ ਕੱਦੂਕਸ ਲੈ ਕੇ ਤੇ ਆਪਣੇ ਹੱਥ ਨਾਲ ਨਿਚੋੜ ਲੈਣਾ। ਇਹ ਦੇਖੋ ਆਪਣੇ ਹੱਥ ਵਿੱਚ ਪਾ ਕੇ ਇਸ ਤਰ੍ਹਾਂ ਨਿਚੋੜ ਲੈਣਾ, ਮੁੱਠੀ ਦੇ ਵਿੱਚ ਪਾ ਕੇ ਸਾਰਾ ਅਦਰਕ ਤੇ ਇਹ ਨਿਚੋੜ ਲੈਣਾ। ਇਹ ਬਹੁਤ ਵਧੀਆ ਫਰੈਂਡ ਬਣ ਜਾਂਦਾ ਹੈ। ਸ਼ਹਿਦ ਤੇ ਅਦਰਕ ਦਾ ਰਸ ਬਹੁਤ ਵਧੀਆ ਗਲੇ ਨੂੰ ਠੀਕ ਕਰ ਦਿੰਦਾ। ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾਉਣਾ। ਇਹ ਜਿਹੜਾ ਨਿਚੋੜੇ ਵੇ ਅਦਰਕ, ਇਹ ਵੀ ਤੁਸੀਂ ਸਿੱਟਣਾ ਨਹੀਂ ਹੈਗਾ, ਇਹਦੇ 'ਚ ਨਮਕ ਪਾ ਕੇ ਤੁਸੀਂ ਵੀ ਖਾ ਸਕਦੇ ਹੋ ਤੇ ਆਪਣੇ ਬੱਚਿਆਂ ਨੂੰ ਵੀ ਦੇ ਸਕਦੇ ਹੋ। ਤੇ ਇਹਦੇ ਨਾਲ ਵੀ ਗਲਾ ਬਹੁਤ ਜਲਦੀ ਠੀਕ ਹੋ ਜਾਂਦਾ, ਕਿਉਂਕਿ ਇਹਦੇ ਵਿੱਚ ਅਸਰ ਤਾਂ ਜੇ ਫਿਰ ਵੀ ਹੁੰਦਾ ਹੀ ਹੈਗਾ। ਇਹਦੇ 'ਚ ਥੋੜਾ ਜਿਹਾ ਨਮਕ ਪਾ ਲਓ, ਰੋਟੀ ਨਾਲ ਖਾ ਲਓ ਤੇ ਬਹੁਤ ਵਧੀਆ ਅਚਾਰ ਜਿਹਾ ਬਣ ਜਾਂਦਾ ਹੈਗਾ। ਜਿਸ ਤਰ੍ਹਾਂ ਇਹ ਜਿਹੜਾ ਹੁਣ ਅਸੀਂ ਅਦਰਕ ਲਿਆ, ਇਹਨੂੰ ਹੁਣ ਅਸੀਂ ਫਰੈਂਡ ਗਰਮ ਕਰਨਾ। ਅਦਰਕ ਦੇ ਰਸ ਨੂੰ ਅਸੀਂ ਗਰਮ ਕਰਨਾ ਵੇ। ਇੱਧਰ ਅਸੀਂ ਫਰੈਂਡ ਸ਼ਹਿਦ ਲੈ ਲਈ ਹੈ, ਇਹ ਦੇਖੋ। ਇਹ ਦੇਖੋ ਸਾਡਾ ਅਦਰਕ ਉਬਲਣ ਲੱਗ ਗਿਆ। ਹੁਣ ਅਸੀਂ ਇਹਦੇ 'ਚ ਸ਼ਹਿਦ ਪਾਤੀ ਹੈ, 2 ਚਮਚ ਸਾਡਾ ਰਸ ਸੀ ਫਰੈਂਡ, 2 ਚਮਚ ਹੀ ਅਸੀਂ ਸ਼ਹਿਦ ਪਾਤੀ ਹੈ। ਤੁਸੀਂ ਵੀ ਇਸੇ ਤਰ੍ਹਾਂ ਬਣਾਉਣਾ ਫਰੈਂਡ। ਜਦੋਂ ਇਹ ਹੁਣ ਉਬਲ ਜਾਏਗਾ ਸਾਡਾ ਨਾ ਫਰੈਂਡ, ਚੰਗੀ ਤਰ੍ਹਾਂ ਉਬਲ ਜਾਏਗਾ ਤੇ ਚਮਚ ਨਾਲ ਤੁਸੀਂ ਹਿਲਾਈ ਜਾਣਾ। ਦੇਖੋ ਕਿੰਨਾ ਵਧੀਆ ਹੋ ਗਿਆ ਹੈਗਾ। ਤੇ ਇਹਨੂੰ ਤੁਸੀਂ ਜਦੋਂ ਵੀ ਦੇਣਾ ਹੈਗਾ, ਜਿਹਦਾ ਗਲਾ ਖਰਾਬ ਹੈ ਜਾਂ ਤੁਹਾਡਾ, ਜਿਸ ਤਰ੍ਹਾਂ ਕਿ ਆਪਾਂ ਫਰੈਂਡ ਇਹ ਹੋਮਮੇਡ, ਜਿਸ ਤਰ੍ਹਾਂ ਕਿ ਆਪਾਂ ਸਟੈਪਸਿਲ ਵਗੈਰਾ ਲੈਂਦੇ ਹਾਂ, ਇਹ ਉਹ ਚੀਜ਼ ਬਣ ਜਾਂਦੀ ਬਹੁਤ ਵਧੀਆ ਤਰ੍ਹਾਂ। ਗਲਾ ਠੀਕ ਹੋ ਜਾਂਦਾ ਜਲਦੀ 1-2 ਵਾਰੀ ਦਿਨ ਚ ਲਓਗੇ 1-1 ਚਮਚ ਤੇ ਤੁਹਾਡਾ ਗਲਾ, ਬੱਚਿਆਂ ਦਾ ਗਲਾ ਜ਼ੁਕਾਮ ਠੀਕ ਹੋ ਜਾਏਗਾ। ਤੇ ਫਰੈਂਡ ਜਦੋਂ ਵੀ ਤੁਸੀਂ ਲੈਣਾ ਹੈ, ਦੇਖੋ ਸਾਡਾ ਤਿਆਰ ਹੋ ਗਿਆ। ਹੁਣ ਜਦੋਂ ਵੀ ਤੁਸੀਂ ਲੈਣਾ ਹੈਗਾ ਜਾਂ ਬੱਚਿਆਂ ਨੂੰ ਦੇਣਾ ਫਰੈਂਡ, ਤੁਸੀਂ ਗਰਮ ਕਰਕੇ ਦੇਣਾ ਫਰੈਂਡ, ਠੰਡਾ ਨਹੀਂ ਦੇਣਾ। ਇਹ ਨਹੀਂ ਕਿ ਤੁਸੀਂ ਹੁਣ ਜਿਸ ਤਰ੍ਹਾਂ ਮੈਂ ਬਣਾ ਕੇ ਰੱਖਤਾ 2-3 ਚਮਚ ਮੇਰਾ ਬਣ ਗਿਆ ਵੇ ਤੇ ਹੁਣ ਅਸੀਂ 1 ਚਮਚ ਲੈ ਲਵਾਂਗੇ। ਤੇ ਫਿਰ ਜਦੋਂ ਵੀ ਤੁਸੀਂ ਲੈਣਾ ਹੈਗਾ ਤੇ ਉਹ ਗਰਮ ਕਰਕੇ ਲੈਣਾ ਤੇ ਕੋਸਾ ਦੇਣਾ ਵੇ, ਜਿਹਨੂੰ ਵੀ ਦੇਣਾ ਹੈਗਾ। ਠੰਡਾ ਨਹੀਂ ਦੇਣਾ ਫਰੈਂਡ, ਤੇ ਗਰਮ ਕਰਕੇ ਲੈਣਾ। ਦਿਨ 'ਚ ਤੁਸੀਂ 3 ਵਾਰੀ 4 ਵਾਰੀ ਦਿਓਗੇ ਤੇ ਤੁਹਾਡਾ ਗਲਾ ਜਲਦੀ ਠੀਕ ਹੋ ਜਾਏਗਾ। ਤੇ ਰਾਤ ਨੂੰ ਸੌਣ ਲੱਗਿਆ ਤੇ ਫਰੈਂਡ ਜ਼ਰੂਰ ਤੁਸੀਂ ਲੈਣਾ ਹੈਗਾ ਇਹ। ਇਸ ਤੋਂ ਬਾਅਦ ਤੁਸੀਂ ਦੁੱਧ ਵਗੈਰਾ, ਮਿਲਕ ਵਗੈਰਾ ਕੁਝ ਨਹੀਂ ਪੀਣਾ ਹੈਗਾ। ਜਦੋਂ ਇਹ ਲੈ ਲੋਗੇ ਤੇ ਤੁਹਾਡਾ ਜਲਦੀ ਗਲਾ ਖਰਾਬ ਹੋ ਜਾਏਗਾ। ਦੇਖੋ ਫਰੈਂਡ ਸਾਡਾ ਤਿਆਰ ਹੋ ਗਿਆ ਵੇ।
ਇਹ ਤੁਸੀਂ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਨਾ ਕਿ ਦਿਨ ਵਿੱਚ 3 ਵਾਰੀ ਲੈਣਾ ਹੈ ਤੇ ਰਾਤ ਨੂੰ ਸੌਣ ਲੱਗਿਆ ਤਾਂ ਜ਼ਰੂਰ ਲੈਣਾ ਫਰੈਂਡ। 1 ਚਮਚ ਗਰਮ ਕਰਕੇ ਹੀ ਲੈਣਾ, ਜਦੋਂ ਵੀ ਲੈਣਾ ਗਰਮ ਕਰਕੇ ਲੈਣਾ, ਇਸ ਤਰ੍ਹਾਂ ਨਹੀਂ ਲੈਣਾ ਹੈਗਾ। ਗਰਮ ਕਰਕੇ ਤੇ ਕੋਸਾ ਕੋਸਾ, ਜਿਸ ਤਰ੍ਹਾਂ ਕਿ ਆਪਣਾ ਗਲਾ ਠੀਕ ਹੋ ਜਾਏਗਾ ਪੀ ਕੇ, ਜਿਸ ਤਰ੍ਹਾਂ ਪੀਆਂਗੇ ਨਾ ਗਲੇ ਨੂੰ ਆਰਾਮ ਆ ਜਾਏਗਾ। ਤੇ ਰਾਤ ਨੂੰ ਸੌਣ ਲੱਗਿਆ ਜ਼ਰੂਰ ਲੈਣਾ ਤੇ ਇਸ ਤੋਂ ਬਾਅਦ ਕੁਝ ਨਹੀਂ ਖਾਣਾ ਹੈਗਾ। ਹਾਂਜੀ ਫਰੈਂਡ, ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਲੱਗੀ ਹੈ ਜ਼ਰੂਰ ਇਹ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ ਫਰੈਂਡ। ਤੇ ਇਹ ਜਿਹੜੀ ਹੈ ਮੈਂ ਬਣਾਈ ਹੈ ਹੋਮਮੇਡ ਦਵਾਈ ਗਲੇ ਵਾਸਤੇ, ਖਾਂਸੀ ਵਾਸਤੇ, ਇਹ ਤੁਸੀਂ ਵੀ ਜ਼ਰੂਰ ਬਣਾਉਣਾ ਤੇ ਫਿਰ ਮੈਨੂੰ ਕਮੈਂਟ ਵਿੱਚ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਲੱਗੀ ਹੈ। ਕੋਈ ਖਾਸ ਇਹਦੇ ਤੇ ਖਰਚ ਵੀ ਨਹੀਂ ਹੈਗਾ ਫਰੈਂਡ, ਆਪਾਂ ਘਰ ਦੇ ਘਰ ਜਲਦੀ ਜਲਦੀ ਠੀਕ ਹੋ ਜਾਂਦਾ, ਲੈਂਦੇ ਹਾਂ ਘਰ ਦੀ ਦਵਾਈ। ਤੇ ਜ਼ਰੂਰ ਬਣਾ ਕੇ ਤੁਸੀਂ ਮੈਨੂੰ ਦੱਸਣਾ ਕਰਨਾ ਤੇ ਲਾਈਕ ਕਰਨਾ, ਸ਼ੇਅਰ ਕਰਨਾ ਵੀਡੀਓ ਨੂੰ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਹੋਏਗਾ ਫਰੈਂਡ।